ਗ੍ਰੰਥੀਆਂ ਦੇ ਘਰ ਆਉਣ ਲਈ ਜੀ ਆਇਆ। ਅੱਜ ਇਸ ਮਹਿਫਲ ਵਿੱਚ ਉਚੇਚੇ ਤੌਰ ਔਰ ਸਤੀ ਜੀ ਸੂਰਜ ਦੇ ਸਾਹਮਣੇ ਦੀਵੇ ਜਗਾਉਣੇ ਬੜੇ ਮੁਸ਼ਕਿਲ ਹੋ ਜਾਂਦੇ ਨੇ ਉਦੋਂ, ਔਰ ਉਹਨਾਂ ਦਾ ਲਾਉ ਉਹਨਾਂ ਦੇ ਚਾਨਣ ਫਿੱਕੇ ਪੈ ਜਾਂਦੇ ਨੇ। ਮੈਂ ਗਦਗਦ ਹੋ ਗਿਆ, ਉਦੋਂ ਮੇਰਾ ਗਲਾ ਚੋਕ ਹੋ ਰਿਹਾ। ਮੈਂ ਕੁਛ ਕਦੇ ਕਦੇ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ ਤੋਂ ਚੰਗਾ ਪਰਦਾ। ਜੇ ਮਨਸੂਰ ਨਾ ਬੋਲਦਾ ਤਾਂ ਸੂਲੀ ਕਾਹਨੂੰ ਚੜ੍ਹਦਾ।